ਹਾਂਜੀ ਦੋਸਤੋ, ਮੈਂ ਪੂਰੀ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕਾफ़ੀ ਲੰਬੇ ਸਮੇਂ ਤੋਂ ਬਾਅਦ ਮੈਂ ਵੀਡੀਓ ਬਣਾ ਰਿਹਾ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ PSSB ਦਾ ਜੋ ਟਾਈਪਿੰਗ ਐਗਜ਼ਾਮ ਹੈ ਉਸ ਨੂੰ ਤੁਸੀਂ ਕਿਸ ਪ੍ਰਕਾਰ ਕਲੀਅਰ ਕਰ ਸਕਦੇ ਹੋ। ਕਾफ़ੀ ਸਾਰੇ ਕੈਂਡੀਡੇਟ ਇੱਦਾਂ ਦੇ ਹੋਣਗੇ ਜਿਨ੍ਹਾਂ ਨੇ ਪਹਿਲੀ ਵਾਰ ਟਾਈਪਿੰਗ ਦੇਣੀ ਹੋਊਗੀ, ਹੈ ਨਾ। ਤਾਂ ਉਹ ਘਬਰਾਏ ਹੋਏ ਹੋਣੇ ਹੈ ਕਿ ਪਤਾ ਨਹੀਂ ਕਿੱਦਾਂ ਦੀ ਟਾਈਪਿੰਗ ਹੋਣੀ ਹੈ ਅਤੇ ਅਸੀਂ ਕੀ ਉਹ ਕਲੀਅਰ ਕਰ ਪਾਵਾਂਗੇ, ਕਿਉਂਕਿ ਉਹਨਾਂ ਦੇ ਨੰਬਰ ਬਹੁਤ ਅੱਛੇ ਬਣ ਰਹੇ ਹੁੰਦੇ ਹਨ। ਬਾਕੀ ਗੱਲ ਇਹ ਵੀ ਹੈ ਕਿ ਇਸ ਵਾਰ ਬਹੁਤ ਘੱਟ ਬੱਚੇ ਟਾਈਪਿੰਗ ਦੇ ਵਿੱਚ ਅਪੀਅਰ ਹੋਣਗੇ ਅਤੇ ਐਗਜ਼ਾਮ PSSB ਬਹੁਤ ਤੇਜ਼ੀ ਦੇ ਨਾਲ ਲੈ ਰਿਹਾ ਅਤੇ ਇਸੇ ਚੀਜ਼ ਕਰਕੇ ਕੀ ਹੋਊਗਾ ਕਿ ਬਹੁਤ ਘੱਟ ਬੱਚੇ ਟਾਈਪਿੰਗ ਨੂੰ ਕਲੀਅਰ ਵੀ ਕਰ ਪਾਉਣਗੇ, ਹੈ ਨਾ। ਤਾਂ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਟਾਈਪਿੰਗ ਜੋ ਆਪਣੀ ਹੈ ਉਸ ਨੂੰ ਇਨਕਰੀਜ਼ ਕਰ ਸਕਦੇ ਹਾਂ। ਸਭ ਦੀ ਹੀ ਗੱਲ ਇੱਥੇ ਮੈਂ ਕਰਨ ਜਾ ਰਿਹਾ, ਜਿਹੜੇ ਕਿ ਨਵੇਂ ਨੇ, ਜੋ ਹੁਣੀ ਟਾਈਪਿੰਗ ਸਿੱਖਣ ਲੱਗੇ ਨੇ ਅਤੇ ਜੋ ਆਲਰੇਡੀ ਟਾਈਪਿੰਗ ਸਿੱਖ ਰਹੇ ਨੇ ਲੇਕਿਨ ਉਹਨਾਂ ਦੀ ਸਪੀਡ ਜੋ ਹੈ 20-26 ਵਰਡ ਪਰ ਮਿੰਟ ਦੇ ਵਿੱਚ ਰੁਕੀ ਹੋਈ ਹੈ। ਕਈਆਂ ਨੇ ਇਸ ਨੂੰ ਬ੍ਰੇਕ ਕਰਤਾ ਹੋਣਾ, ਹੈ ਨਾ। ਉਹਨਾਂ ਦੀ 3rd ਸਟੇਜ 'ਤੇ ਜਾ ਕੇ ਹੁਣ ਟਾਈਪਿੰਗ ਸਪੀਡ ਰੁਕੀ ਹੋਈ ਹੋਣੀ ਹੈ, ਜਿਵੇਂ ਕਿ 27 ਤੋਂ 32 ਵਰਡ ਪਰ ਮਿੰਟ, ਹੈ ਨਾ। ਤਾਂ ਇਹ ਜੋ 27 ਤੋਂ 32 ਵਾਲੇ ਨੇ ਇਹ ਵੀ ਕਈ ਵਾਰ ਉੱਥੇ ਐਗਜ਼ਾਮ ਦੇ ਵਿੱਚ ਨਾ ਟਾਈਪਿੰਗ ਕਲੀਅਰ ਨਹੀਂ ਕਰ ਪਾਉਂਦੇ। ਤਾਂ ਕਿਵੇਂ ਇਸ ਨੂੰ ਵੀ ਆਪਾਂ ਬ੍ਰੇਕ ਕਰਕੇ ਤੋੜ ਕੇ ਇਹ ਜੋ ਜਿੱਥੇ ਆਪਣੀ ਜੋ ਸਪੀਡ ਰੁਕੀ ਹੋਈ ਹੈ ਇਸ ਨੂੰ ਆਪਾਂ ਹੋਰ ਅੱਗੇ ਲੈ ਕੇ ਜਾਣਾ ਹੈ, 35 ਵਰਡ ਪਰ ਮਿੰਟ, 40 ਵਰਡ ਪਰ ਮਿੰਟ, ਹੈ ਨਾ। ਇਹ ਆਪਾਂ ਕਿਵੇਂ ਅਚੀਵ ਕਰਨਾ, ਸਾਰੀਆਂ ਗੱਲਾਂ ਆਪਾਂ ਅੱਜ ਦੇ ਇਸ ਵੀਡੀਓ ਦੇ ਵਿੱਚ ਡਿਸਕਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੀ ਟਾਈਪਿੰਗ ਬਾਰੇ ਵੀ ਦੱਸ ਦਿੰਦਾ। ਤਾਂ ਜਦੋਂ ਰੀਸੈਂਟਲੀ ਮੈਂ ਮਤਲਬ ਕਿ ਆਪਣੀ ਟਾਈਪਿੰਗ ਚੈੱਕ ਕੀਤੀ ਸੀ ਤਾਂ ਮੇਰੀ ਜੋ ਟਾਈਪਿੰਗ ਸਪੀਡ ਸੀਗੀ ਉਹ 60 ਤੋਂ 65 ਵਰਡ ਪਰ ਮਿੰਟ ਆ ਰਹੀ ਹੈ ਇੰਗਲਿਸ਼ ਦੀ, ਅਤੇ ਪੰਜਾਬੀ ਦੀ ਜੇਕਰ ਗੱਲ ਮੈਂ ਕਰਾਂ ਤਾਂ 45 ਵਰਡ ਪਰ ਮਿੰਟ ਦੇ ਕਰੀਬ ਆ ਰਹੀ ਹੈ ਨਾ। ਇਸ ਚੀਜ਼ ਨੂੰ ਵਧਾਉਣ ਦੇ ਲਈ ਨਾ ਇੱਕ ਛੋਟੀਆਂ ਟਿਪਸ ਜਿਹੀਆਂ ਹੁੰਦੀਆਂ ਨੇ ਜੋ ਕਿ ਆਪਾਂ ਯੂਜ਼ ਕਰ ਸਕਦੇ ਹਾਂ, ਹੈ ਨਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਗਨਰ ਦੀ ਜੋ ਟਾਈਪਿੰਗ ਹੈ ਉਸ ਦੇ ਬਾਰੇ। ਮਤਲਬ ਬਿਗਨਰ ਜਦੋਂ ਆਪਾਂ ਨਵੀਂ ਟਾਈਪਿੰਗ ਸਿੱਖਣ ਲੱਗਦੇ ਹਾਂ ਤਾਂ ਆਪਾਂ ਕਿਵੇਂ ਆਪਣੀ ਟਾਈਪਿੰਗ ਸਪੀਡ ਜੋ ਹੈ ਉਸ ਨੂੰ ਫਾਸਟ ਕਰ ਸਕਦੇ ਹਾਂ, ਵਧੀਆ ਕਰ ਸਕਦੇ ਹਾਂ। ਤਾਂ ਜਦੋਂ ਆਪਾਂ ਨਵੇਂ ਆਉਂਦੇ ਹਾਂ ਨਾ ਟਾਈਪਿੰਗ ਦੇ ਵਿੱਚ ਤਾਂ ਆਪਾਂ ਸਭ ਤੋਂ ਪਹਿਲਾਂ ਤਾਂ ਇਹੀ ਸਿੱਖਣਾ ਹੁੰਦਾ ਵੀ ਆਪਾਂ ਕਿਵੇਂ ਆਪਣੀਆਂ ਉਂਗਲਾਂ ਨੂੰ ਟਿਕਾਉਣਾ ਹੈ ਨਾ। ਅਤੇ ਇਹ ਚੀਜ਼ ਸਿੱਖਣ ਦੇ ਲਈ ਤੁਸੀਂ ਕੋਈ ਕੋਚਿੰਗ ਸੈਂਟਰ ਜੁਆਇਨ ਕਰ ਸਕਦੇ ਹੋ ਜੋ ਤੁਹਾਨੂੰ ਵਧੀਆ ਗਾਈਡ ਕਰੇ, ਹੈ ਨਾ। ਬਟ ਜੇਕਰ ਤੁਸੀਂ ਕੋਚਿੰਗ ਸੈਂਟਰ ਨਹੀਂ ਜੁਆਇਨ ਕਰਦੇ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਤੁਸੀਂ YouTube ਦੇ ਉੱਤੇ ਸਰਚ ਕਰ ਲਓ ਕਿ ਕਿਵੇਂ ਤੁਸੀਂ ਫਿੰਗਰ ਪੋਜੀਸ਼ਨ ਆਪਣੀ ਰੱਖਣੀ ਹੈ ਟਾਈਪਿੰਗ ਕਰਦੇ ਸਮੇਂ, ਹੈ ਨਾ। ਤਾਂ ਵੈਸੇ ਤੁਸੀਂ ਆਲਰੇਡੀ ਜੁਆਇਨ ਕਰ ਹੀ ਲਿਆ ਹੋਣਾ ਕਿਤੇ ਨਾ ਕਿਤੇ, ਤਾਂ ਤੁਸੀਂ ਕੀ ਕਰਨਾ ਹੁਣ 2 ਘੰਟੇ ਡੇਲੀ ਆਪਣੀ ਪ੍ਰੈਕਟਿਸ ਕਰਨੀ ਹੈ। ਮੈਂ ਜ਼ਿਆਦਾ ਟਾਈਮ ਕਿਉਂ ਨਹੀਂ ਕਹਿ ਰਿਹਾ, ਕਿਉਂਕਿ ਕਾਫੀ ਸਾਰੇ ਕੈਂਡੀਡੇਟ 5-5, 6-6 ਘੰਟੇ ਟਾਈਪਿੰਗ ਕਰਦੇ ਹੁੰਦੇ ਕਿਉਂਕਿ ਉਹਨਾਂ ਦੇ ਨੰਬਰ ਅੱਛੇ ਬਣ ਰਹੇ ਹੁੰਦੇ ਆ ਪਰ ਉਹਨਾਂ ਤੋਂ ਟਾਈਪਿੰਗ ਨਹੀਂ ਨਿਕਲ ਪਾਉਂਦੀ, ਹੈ ਨਾ। ਤਾਂ ਕੀ ਕਰਨਾ, ਆਪਾਂ ਸਿਰਫ 2 ਘੰਟੇ ਕਰੀਏ ਮੇਰੇ ਹਿਸਾਬ ਨਾਲ ਇਨਫ ਹੈ। 3 ਘੰਟੇ ਕਰ ਲਓ, ਚਲੋ ਇਦੋਂ ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਪਰ ਇਹ 3 ਘੰਟੇ ਨੂੰ ਆਪਾਂ ਕਿਵੇਂ ਕਰਨਾ, ਇੱਕ ਘੰਟੇ ਦੇ ਸਲੋਟ ਦੇ ਵਿੱਚ ਜਾਂ 40-45 ਮਿੰਟਾਂ ਦੇ ਸਲੋਟ ਦੇ ਵਿੱਚ 3 ਵਾਰੀ ਕਰ ਸਕਦੇ ਹਾਂ, ਸੁਬਾਹ, ਦੁਪਹਿਰੇ, ਸ਼ਾਮ, ਇੱਦਾਂ, ਹੈ ਨਾ। ਕਿਉਂਕਿ ਕੀ ਹੁੰਦਾ ਹੈ ਕਿ ਜਦੋਂ ਆਪਾਂ ਲਗਾਤਾਰ ਟਾਈਪਿੰਗ ਕਰਦੇ ਹਾਂ ਨਾ ਆਪਣਾ ਦਿਮਾਗ ਉਸ ਚੀਜ਼ ਨੂੰ ਓਬਜ਼ਰਵ ਨਹੀਂ ਕਰ ਪਾਉਂਦਾ, ਹੈ ਨਾ। ਜੇ ਆਪਾਂ ਰੁਕ ਕੇ ਟਾਈਪਿੰਗ ਕਰਾਂਗੇ, ਕੁਛ ਟਾਈਮ ਰੁਕਾਂਗੇ, ਫਿਰ ਆਪਾਂ ਮਤਲਬ ਟਾਈਪਿੰਗ ਕਰਾਂਗੇ ਨੈਕਸਟ ਟਾਈਮ ਦੁਬਾਰਾ ਫਿਰ ਤਾਂ ਆਪਾਂ ਨੂੰ ਨਾ ਆਪਣਾ ਦਿਮਾਗ ਇੱਕ ਪ੍ਰਕਾਰ ਨਾਲ ਉਹਨਾਂ ਚੀਜ਼ਾਂ ਨੂੰ ਸਟੋਰ ਕਰੂਗਾ, ਹੈ ਨਾ। ਤਾਂ ਮੈਂ ਕੀ ਸਲਾਹ ਦਊਂਗਾ ਵੀ ਤੁਸੀਂ ਟਾਈਪਿੰਗ ਜੇ ਕਰ ਰਹੇ ਹੋ ਤਾਂ ਟਾਈਪਿੰਗ ਕੀ ਕਰੋ, ਕੁਛ ਟਾਈਮ ਦੇ ਗੈਪ ਦੇ ਵਿੱਚ ਕਰੋ, 45 ਮਿੰਟ ਦਾ ਟਾਈਮ ਲਗਾ ਲਓ, ਹੈ ਨਾ। ਅਤੇ ਤੁਸੀਂ ਜੋ ਟਾਈਪਿੰਗ ਕਰਨੀ ਹੈ ਨਾ ਔਨਲਾਈਨ ਨਹੀਂ ਕਰਨੀ ਹਾਲੇ, ਬਿਲਕੁਲ ਵੀ ਔਨਲਾਈਨ ਟਾਈਪਿੰਗ ਨਾ ਕਰੋ ਕਿਉਂਕਿ ਤੁਸੀਂ ਹਾਲੇ ਨਵੇਂ ਹੋ। ਅਤੇ ਤੁਸੀਂ ਕੀ ਕਰਨਾ, ਜੋ ਬੁੱਕ ਆਉਂਦੀ ਹੈ ਨਾ ਰਾਵੀ ਦੀ ਜਾਂ ਮਤਲਬ ਇੰਗਲਿਸ਼ ਦੀ ਵੀ ਜੋ ਵੀ ਆਉਂਦੀ ਹੈ ਨਾ ਉਸ ਦੇ ਵਿੱਚ ਜੋ ਬੇਸਿਕ ਜਿਹੀਆਂ ਗੱਲਾਂ ਹੈ ਵੀ ਵਿਚਾਲੜੀ ਜੋ ਆਪਣੀ ਲਾਈਨ ਹੁੰਦੀ ਆ ਉਸ ਦੇ ਉੱਤੇ ਫਿੰਗਰਸ ਰੱਖ ਕੇ ਕਿਵੇਂ ਆਪਾਂ ਟਾਈਪ ਕਰਨੀ ਆ, ਉਹੀ ਅੱਖਰ ਜਿਹੜੇ ਵਿਚਾਲੜੀ ਲਾਈਨ ਵਾਲੇ ਆ ਉਹੀ ਆਪਾਂ ਟਾਈਪ ਕਰਨੇ ਆ। ਫਿਰ ਹੌਲੀ ਉੱਪਰਲੀ ਜੋ ਆਪਣੀ ਉੱਪਰ ਵਾਲੀ ਲਾਈਨ ਹੁੰਦੀ ਇਸ ਨੂੰ ਆਪਾਂ ਟਾਈਪ ਕਰਨਾ, ਫਿਰ ਨੀਚੇ ਵਾਲੀ ਹੋ ਗਈ, ਫਿਰ ਮਿਕਸ ਹੋ ਗਈ, ਹੈ ਨਾ। ਤਾਂ ਇੱਦਾਂ ਆਪਾਂ ਜਿੱਦਾਂ ਬੁੱਕ ਦੇ ਵਿੱਚ ਲਿਖਿਆ ਹੋਇਆ ਨਾ ਉਸੇ ਚੀਜ਼ ਨੂੰ ਫੋਲੋ ਕਰਨਾ ਸਟਾਰਟਿੰਗ ਦੇ ਵਿੱਚ। ਆਪਾਂ ਔਨਲਾਈਨ ਪ੍ਰੈਕਟਿਸ ਬਿਲਕੁਲ ਨਹੀਂ ਕਰਨੀ, ਠੀਕ ਹੈ। ਕਿਉਂਕਿ ਆਪਣਾ ਇੱਥੇ ਮੇਨ ਮਕਸਦ ਹੈ ਆਪਾਂ ਵਰਡਸ ਨੂੰ ਯਾਦ ਰੱਖੀਏ। ਤਾਂ ਵਰਡਸ ਨੂੰ ਯਾਦ ਰੱਖਣ ਦੇ ਲਈ ਆਪਾਂ ਜੇਕਰ ਸਿੱਧਾ ਔਨਲਾਈਨ ਜਾਵਾਂਗੇ ਤਾਂ ਆਪਾਂ ਡੀਮੋਟੀਵੇਟ ਬਹੁਤ ਜ਼ਿਆਦਾ ਹੋਵਾਂਗੇ ਕਿਉਂਕਿ ਉੱਥੇ ਆਪਣੀ ਸਪੀਡ ਨਿਕਲਣੀ ਹੈ ਬਹੁਤ ਘੱਟ, ਫਿਰ ਆਪਾਂ ਡੀਮੋਟੀਵੇਟ ਹੋਣਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਤੁਹਾਡੇ ਅੱਖਰ ਵਗੈਰਾ ਯਾਦ ਹੋਣੇ ਸ਼ੁਰੂ ਹੋ ਗਏ, ਤੁਸੀਂ ਮਤਲਬ ਕਿ ਬੇਸਿਕ ਜਿਹੀਆਂ ਜੋ ਆਪਣੀਆਂ ਐਕਸਰਸਾਈਜ਼ਾਂ ਹੁੰਦੀਆਂ ਨੇ ਜੋ ਕਿ ਇਹਨਾਂ ਕਿਤਾਬਾਂ ਦੇ ਵਿੱਚ ਲਿਖੀਆਂ ਹੁੰਦੀਆਂ ਨੇ ਉਹ ਸਾਰੀਆਂ ਤੁਸੀਂ ਕੰਪਲੀਟ ਕਰ ਲਈਆਂ। ਹੁਣ ਤੁਹਾਡੀ ਜੋ ਤੁਹਾਡੇ ਅੱਖਰ ਜੋ ਨੇ ਥੋੜ੍ਹੇ ਬਹੁਤ ਯਾਦ ਹੋਣੇ ਸ਼ੁਰੂ ਹੋ ਗਏ ਨੇ, ਹੈ ਨਾ। ਤਾਂ ਹੁਣ ਤੁਸੀਂ ਮਤਲਬ ਕਿ ਕੀ ਕਰਨਾ, ਆਪਾਂ ਉਸ ਦੀ ਗੱਲ ਕਰਦੇ ਹਾਂ। ਹੁਣ ਤੁਸੀਂ ਕੀ ਕਰਨਾ,
ਮੰਨ ਲਓ ਵੀ ਤੁਹਾਡੀ ਟਾਈਪਿੰਗ ਜੋ ਹੈ ਉਹ ਮਤਲਬ 20 ਵਰਡ ਪਰ ਮਿੰਟ ਜਾਂ 18 19 20 22 23 24 ਇੱਥੇ ਆ ਕੇ ਹੁਣ ਰੁਕ ਗਈ ਹੈ ਨਾ। ਤਾਂ ਹੁਣ ਤੁਸੀਂ ਕੀ ਕਰਨਾ, ਹੁਣ ਵੀ ਤੁਸੀਂ ਆਫਲਾਈਨ ਪ੍ਰੈਕਟਿਸ ਵੀ ਕਰਨੀ ਹੈ ਅਤੇ ਔਨਲਾਈਨ ਪ੍ਰੈਕਟਿਸ 'ਤੇ ਵੀ ਆ ਜਾਣਾ ਹੈ। ਔਨਲਾਈਨ ਪ੍ਰੈਕਟਿਸ 'ਤੇ ਕਿੱਦਾਂ ਆਉਣਾ? ਔਨਲਾਈਨ ਪ੍ਰੈਕਟਿਸ ਆਪਣਾ ਪੰਜਾਬ ਐਗਜ਼ਾਮ ਪੋਰਟਲ ਹੈ, ਉਹਦੇ ਵਿੱਚ ਚੰਕ ਸਿਸਟਮ ਹੈ ਜੋ ਕਿ PSSB ਐਗਜ਼ਾਮਸ ਦੇ ਵਿੱਚ ਆਉਂਦਾ ਹੈ। ਉਹੀ ਮਤਲਬ ਕਿ ਸਿਸਟਮ ਤੁਸੀਂ ਯੂਜ਼ ਕਰਨਾ ਹੈ ਅਤੇ ਉੱਥੇ ਮਤਲਬ ਤੁਸੀਂ ਟਾਈਪਿੰਗ ਕਰਨੀ ਹੈ ਅਤੇ ਆਫਲਾਈਨ ਵੀ ਨਾਲ ਨਾਲ ਤਿਆਰੀ ਕਰੀ ਜਾਣੀ ਹੈ। ਕਿਉਂ? ਉਹਦਾ ਕਾਰਨ ਇਹ ਹੈ ਕਿ ਹਲੇ ਵੀ ਤੁਹਾਡੇ ਅੱਖਰ ਯਾਦ ਨਹੀਂ ਹੈਗੇ, ਕਿਉਂਕਿ ਜੇ ਤੁਹਾਨੂੰ ਅੱਖਰ ਚੰਗੀ ਤਰ੍ਹਾਂ ਯਾਦ ਹੁੰਦੇ ਤਾਂ ਤੁਹਾਡੀ ਸਪੀਡ ਵਧਣੀ ਸੀ, ਥੋੜ੍ਹੀ ਬਹੁਤ ਹੋਰ ਜ਼ਿਆਦਾ ਹੋਣੀ ਸੀਗੀ। ਅਤੇ ਦੂਜੀ ਚੀਜ਼, ਤੁਸੀਂ ਹਲੇ ਘਬਰਾਏ ਹੋਏ ਹੋ, ਤੁਹਾਨੂੰ ਡਰ ਲੱਗਦਾ ਵੀ ਐਕੂਰੇਸੀ ਨਾ ਸਾਡੀ ਘੱਟ ਜੇ, ਤਾਂ ਐਕੂਰੇਸੀ ਦੇ ਚੱਕਰਾਂ 'ਚ ਨਾ ਪਓ। ਫਿਲਹਾਲ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਕੀ ਕਰਨਾ ਹੈ, ਇਸ ਨੂੰ ਸਪੀਡ ਨੂੰ ਵਧਾਉਣ ਦੇ ਲਈ ਨਾ ਬਿਨਾਂ ਮਤਲਬ ਡਰੇ ਟਾਈਪਿੰਗ ਕਰਦੇ ਰਹੋ, ਤਿਆਰੀ ਕਰਦੇ ਰਹੋ। ਜੇ ਕਿਤੇ ਰੁਕਦੇ ਹੋ, ਜੇਕਰ ਕੋਈ ਔਖਾ ਅੱਖਰ ਆ ਗਿਆ ਉਸ ਨੂੰ ਇੱਕ ਵਾਰ ਸਕਿੱਪ ਕਰ ਦਿਓ, ਬਾਅਦ 'ਚ ਉਸੇ ਅੱਖਰ ਨੂੰ ਵਾਰ ਕੀ ਕਰੋ, ਟਾਈਪ ਕਰੋ, ਹੈ ਨਾ। ਨੋਟਪੈਡ ਦੇ ਵਿੱਚ ਜਾ ਕੇ ਟਾਈਪ ਕਰ ਲਓ ਤਾਂ ਕਿ ਉਹ ਅੱਖਰ ਤੁਹਾਨੂੰ ਯਾਦ ਹੋ ਜੇ ਕਿ ਕਿਵੇਂ ਤੁਸੀਂ ਟਾਈਪ ਕਰਨਾ ਹੈ ਨਾ। ਤਾਂ ਉਸ ਤੋਂ ਬਾਅਦ ਆਫਲਾਈਨ ਨਾਲ ਤਿਆਰੀ ਤੁਸੀਂ ਕਰਦੇ ਰਹਿਣਾ। ਉਹੀ ਜਿਵੇਂ ਆਪਾਂ ਵਿਚਾਲੜੀ ਲਾਈਨ ਕਰ ਲਈ, ਮਿਕਸ ਲਾਈਨਾਂ ਕਰ ਲਈਆਂ, ਜਾਂ ਫਿਰ ਉਹਦੀਆਂ ਜੋ ਐਕਸਰਸਾਈਜ਼ਾਂ ਨੇ, ਪੈਰੇ ਵਗੈਰਾ ਉਹਦੇ ਵਿੱਚ ਦਿੱਤੇ ਹੋਏ ਨੇ, ਉਹ ਥੋੜ੍ਹੇ ਬਹੁਤ ਨਾਲ ਲਗਾਉਂਦੇ ਰਹੋ ਤਾਂ ਕਿ ਤੁਹਾਡੇ ਅੱਖਰ ਯਾਦ ਰਹਿੰਦੇ ਰਹਿਣ, ਹੈ ਨਾ। ਔਨਲਾਈਨ ਤਿਆਰੀ ਨਾਲ ਚੱਲਦੀ ਰਹੂਗੀ ਉਵੇਂ। ਅਤੇ ਔਨਲਾਈਨ ਤਿਆਰੀ ਜੋ ਤੁਸੀਂ ਨਾਲ ਚਲਾਉਣੀ ਹੈ, ਉਹੀ ਮਤਲਬ ਆਪਣਾ 40-45 ਮਿੰਟਾਂ ਵਾਲੀ 2 ਸਲੋਟ ਕਰ ਲਓ, ਇੱਕ ਸੁਬਾਹ ਕਰ ਲਓ, ਇੱਕ ਸ਼ਾਮ ਨੂੰ ਕਰ ਲਓ, 10-10 ਮਿੰਟਾਂ ਦੀ ਦੋਵਾਂ 'ਤੇ ਐਕਸਰਸਾਈਜ਼ ਆਪਣੀ ਲਗਾ ਲਓ, ਹੈ ਨਾ। ਪੰਜਾਬੀ ਦੀ ਲਗਾ ਲਓ, ਇੰਗਲਿਸ਼ ਦੀ ਲਗਾ ਲਓ। ਜ਼ਿਆਦਾ ਮਤਲਬ ਡਰਨ ਦੀ, ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਹਲੇ ਵੀ ਆਪਣੀ ਵਰਡ ਜੋ ਸਪੀਡ ਆ ਉਹ ਇਨਕਰੀਜ਼ ਕਿਵੇਂ ਕਰਨੀ ਹੈ ਨਾ। ਤਾਂ ਸੇਮ ਪੈਰਾ ਬਾਰ ਲਗਾਓ। ਮੰਨ ਲਓ ਕਿਸੇ ਪੈਰੇ ਦੇ ਵਿੱਚ ਤੁਹਾਡੀ ਸਪੀਡ 20 ਵਰਡ ਪਰ ਮਿੰਟ ਆ ਰਹੀ ਹੈ, ਤਾਂ ਉਸੇ ਪੈਰੇ ਨੂੰ ਲਗਾਉਂਦੇ ਰਹੋ, ਬਾਰ ਉਸੇ ਪੈਰੇ ਨੂੰ ਲਗਾਈ ਜਾਓ। ਕਿਉਂ? ਤੁਹਾਡੀ ਉਸ ਪੈਰੇ ਦੇ ਵਿੱਚ ਸਪੀਡ ਘੱਟ ਕਿਉਂ ਆ ਰਹੀ ਹੈ? ਕਿਉਂਕਿ ਕੁਛ ਕੁ ਅੱਖਰ ਤੁਹਾਡੇ ਹਜੇ ਜਿਹੇ ਯਾਦ ਨਹੀਂ ਹੈਗੇ। ਤਾਂ ਜਦੋਂ ਤੁਸੀਂ ਬਾਰ ਲਗਾਓਗੇ ਤਾਂ ਕੀ ਹੋਊਗਾ ਕਿ ਉਹ ਅੱਖਰ ਤੁਹਾਡੇ ਯਾਦ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਤਾਂ ਉਹ ਪੈਰੇ ਦੇ ਵਿੱਚ ਜਦੋਂ ਤੁਹਾਡੀ ਸਪੀਡ 28 ਤੋਂ 30 ਵਰਡ ਪਰ ਮਿੰਟ ਆਉਣੀ ਸ਼ੁਰੂ ਹੋ ਗਈ ਤਾਂ ਤੁਸੀਂ ਪੈਰੇ ਨੂੰ ਚੇਂਜ ਕਰ ਦੇਣਾ। ਉਦੋਂ ਤੱਕ ਚੇਂਜ ਨਹੀਂ ਕਰਨਾ ਜਦੋਂ ਤਾਈਂ ਤੁਹਾਡਾ ਇਹ ਵਾਲਾ ਜ਼ੋਨ ਜੋ ਹੈ ਉਸ ਨੂੰ ਤੁਸੀਂ ਪਾਰ ਨਹੀਂ ਕਰ ਜਾਂਦੇ। ਜਦੋਂ 28 ਤੋਂ 30 ਵਰਡ ਪਰ ਮਿੰਟ ਆਉਣੀ ਸ਼ੁਰੂ ਹੋ ਗਈ ਤਾਂ ਤੁਸੀਂ ਇਸ ਨੂੰ ਚੇਂਜ ਕਰ ਦੇਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਹੁਣ ਆਪਣੀ ਉਹ ਜੋ ਸਪੀਡ ਹੈ 26 ਤੋਂ 30 ਉਹ ਤਾਂ ਪਾਰ ਹੋਣੀ ਸ਼ੁਰੂ ਹੋ ਗਈ ਹੈ। ਹੁਣ ਆਪਣੀ 27 ਤੋਂ 32 ਦੇ ਵਿੱਚ ਜਾ ਕੇ ਰੁਕੀ ਹੋਈ ਹੈ ਸਪੀਡ। ਤਾਂ ਇੱਥੇ ਵੀ ਤੁਸੀਂ ਸੇਮ ਚੀਜ਼ ਕਰਨੀ ਹੈ। ਹੁਣ ਤੁਸੀਂ ਆਫਲਾਈਨ ਪ੍ਰੈਕਟਿਸ ਬੰਦ ਕਰ ਸਕਦੇ ਹੋ। ਉਹਦਾ ਕਾਰਨ ਕੀ ਹੈ? ਕਿਉਂਕਿ ਆਪਾਂ ਨੂੰ ਪੰਜਾਬ ਐਗਜ਼ਾਮ ਪੋਰਟਲ ਦੇ ਵਿੱਚ ਜੋ ਚੰਕ ਵਾਲਾ ਸਿਸਟਮ ਹੈ ਨਾ, ਜੋ ਮੈਂ ਤੁਹਾਨੂੰ ਦਿਖਾ ਦਿੰਦਾ ਚੰਕ ਵਾਲਾ ਸਿਸਟਮ ਕਿਹੜਾ। ਆਹ ਜੋ ਚੰਕ ਵਾਲਾ ਸਿਸਟਮ ਹੈ ਨਾ, ਇਸ ਹਿਸਾਬ ਨਾਲ ਆਪਾਂ ਨੂੰ ਟਾਈਪਿੰਗ ਆਉਣੀ ਹੈ। ਇੱਥੇ ਆਪਾਂ ਨੂੰ 3 ਲਾਈਨਾਂ ਸ਼ੋਅ ਹੋ ਰਹੀਆਂ ਹੁੰਦੀਆਂ ਅਤੇ ਉਹੀ 3 ਲਾਈਨਾਂ ਆਪਾਂ ਇੱਥੇ ਟਾਈਪ ਕਰਨੀਆਂ ਹੁੰਦੀਆਂ। ਫਿਰ ਉਸ ਤੋਂ ਬਾਅਦ ਆਪਾਂ ਜਦੋਂ ਹੀ ਐਂਟਰ ਦੱਬਾਂਗੇ ਤਾਂ ਆਪਾਂ ਨੂੰ ਨੈਕਸਟ ਮਤਲਬ ਚੰਕ ਆਪਣੇ ਕੋਲ ਸ਼ੋਅ ਹੋ ਜਾਊਗਾ। ਉਸ ਚੰਕ ਦੇ ਵਿੱਚ ਵੀ 3 ਲਾਈਨਾਂ ਹੋਣਗੀਆਂ। ਤਾਂ ਇਹਦੇ 'ਚ ਤੁਸੀਂ ਪ੍ਰੈਕਟਿਸ ਕਰਨੀ ਹੈ ਜ਼ਿਆਦਾ ਤੋਂ ਜ਼ਿਆਦਾ। ਸੇਮ ਪੈਰਾ ਲਗਾਉਂਦੇ ਰਹਿਣਾ ਬਾਰ। ਮੰਨ ਲਓ ਕਿਸੇ ਪੈਰੇ ਦੇ ਵਿੱਚ ਤੁਹਾਡੀ 27 ਤੋਂ 32 ਦੇ ਵਿੱਚ ਸਪੀਡ ਆ ਰਹੀ ਹੈ, ਉਸੇ ਪੈਰੇ ਨੂੰ ਬਾਰ ਲਗਾਉਂਦੇ ਰਹੋ ਤਾਂ ਕਿ ਉਸ ਪੈਰੇ ਦੇ ਵਿੱਚ ਤੁਹਾਡੀ ਸਪੀਡ 34 ਤੋਂ 36 ਵਰਡ ਪਰ ਮਿੰਟ ਨਹੀਂ ਹੋ ਜਾਂਦੀ। ਜਦੋਂ ਹੀ 34 ਤੋਂ 36 ਵਰਡ ਪਰ ਮਿੰਟ ਹੋ ਗਈ ਫਿਰ ਤੁਸੀਂ ਪੈਰਾਂ ਨੂੰ ਚੇਂਜ ਕਰ ਦੇਣਾ। ਇਹੀ ਚੀਜ਼ ਹਰ ਪੈਰੇ ਦੇ ਉੱਤੇ ਕਰਨੀ ਹੈ। ਅਤੇ ਐਗਜ਼ਾਮ ਦੇ ਵਿੱਚ ਜੋ ਪੈਰੇ ਹੋਣਗੇ ਨਾ, ਕੋਈ ਬਹੁਤੇ ਔਖੇ ਨਹੀਂ ਹੋਣੇ, ਕੋਈ ਉਹਦੇ ਵਿੱਚ ਬਹੁਤੇ ਜ਼ਿਆਦਾ ਸਿੰਬਲ ਨਹੀਂ ਹੋਣੇ, ਸਿੰਪਲ ਜਿਹੇ ਸ਼ਬਦ ਆਉਣੇ ਨੇ, ਹੈ ਨਾ। ਤਾਂ ਤੁਸੀਂ ਆਰਾਮ ਨਾਲ ਮਤਲਬ ਉਸ ਨੂੰ ਕਲੀਅਰ ਕਰੋਗੇ, ਟੈਨਸ਼ਨ ਨਾ ਲਓ। 36 ਵਰਡ ਪਰ ਮਿੰਟ ਆ ਰਹੀ ਹੈ, ਘਰੇ 34 ਵਰਡ ਪਰ ਮਿੰਟ ਆ ਰਹੀ ਹੈ, ਈਵਨ 32 ਵਰਡ ਪਰ ਮਿੰਟ ਵੀ ਆ ਰਹੀ ਹੈ ਨਾ, ਤਾਂ ਉੱਥੇ ਤੁਹਾਡੀ ਸਪੀਡ ਜ਼ਿਆਦਾ ਹੀ ਆਊਗੀ, ਘੱਟ ਨਹੀਂ ਆਉਣੀ। ਬਸ ਘਬਰਾਉਣਾ ਨਹੀਂ। ਸਟਾਰਟਿੰਗ ਦੇ ਵਿੱਚ ਜੋ ਤੁਹਾਡਾ ਡੈਮੋ ਹੋਊਗਾ ਨਾ, ਡੈਮੋ ਕਈ ਵਾਰ ਔਖਾ ਆ ਜਾਂਦਾ ਹੁੰਦਾ। ਕਿਉਂਕਿ ਉਹਦੇ ਵਿੱਚ ਕੀਬੋਰਡ ਦੇ ਸਾਰੇ ਅੱਖਰ ਆਪਾਂ ਚੈੱਕ ਕਰਨੇ ਹੁੰਦੇ ਆ, ਉਹ ਕਈ ਵਾਰ ਔਖਾ ਆ ਜਾਂਦਾ ਹੁੰਦਾ। ਲੇਕਿਨ ਉਸ ਤੋਂ ਬਾਅਦ ਜੋ ਆਪਣਾ ਮੇਨ ਐਗਜ਼ਾਮ ਹੋਣਾ ਹੈ ਨਾ, ਮੇਨ ਟਾਈਪਿੰਗ ਹੋਣਾ, ਬਹੁਤ ਈਜ਼ੀ ਆਊਗਾ। ਤਾਂ ਟੈਨਸ਼ਨ ਨਹੀਂ ਲੈਣੀ, ਠੀਕ ਹੈ। ਤਾਂ ਇੱਦਾਂ ਤੁਸੀਂ ਆਪਣੀ ਟਾਈਪਿੰਗ ਸਪੀਡ ਨੂੰ ਇਨਕਰੀਜ਼ ਕਰ ਸਕਦੇ ਹੋ। ਬੈਕ ਸਪੇਸ ਨੂੰ ਘੱਟ ਤੋਂ ਘੱਟ ਕਿਵੇਂ ਯੂਜ਼ ਕਰਨਾ ਹੈ? ਕਿਉਂਕਿ ਬੈਕ ਸਪੇਸ ਆਪਾਂ ਉਦੋਂ ਯੂਜ਼ ਕਰਦੇ ਹਾਂ ਜ਼ਿਆਦਾ ਜਦੋਂ ਆਪਾਂ ਡਰੇ ਹੋਏ ਹੁੰਦੇ ਹਾਂ, ਆਪਾਂ ਐਕੂਰੇਸੀ ਵੱਲ ਧਿਆਨ ਦੇਣੀ। ਫਿਲਹਾਲ ਆਪਾਂ ਟਾਈਪਿੰਗ ਸਪੀਡ ਇਨਕਰੀਜ਼ ਕਰਨੀ ਹੈ। ਜਦੋਂ ਟਾਈਪਿੰਗ ਸਪੀਡ ਤੁਹਾਡੀ ਇਨਕਰੀਜ਼ ਹੋਣੀ ਸ਼ੁਰੂ ਹੋ ਗਈ ਨਾ, ਤੁਸੀਂ ਆਪੇ ਜਦੋਂ ਸੇਮ ਪੈਰੇ ਬਾਰ ਲਗਾਈ ਜਾਓਗੇ ਨਾ, ਤੁਹਾਡੀ ਆਪੇ ਐਕੂਰੇਸੀ ਮਤਲਬ ਠੀਕ ਹੋਊਗੀ, ਠੀਕ ਹੈ। ਤਾਂ ਇਹੀ ਗੱਲਾਂ ਮਤਲਬ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਅਤੇ ਮੈਂ ਪੂਰੀ ਉਮੀਦ ਕਰਦਾ ਕਿ ਤੁਹਾਡੇ ਸਾਰੇ ਡਾਊਟ ਕਲੀਅਰ ਹੋ ਗਏ ਹੋਣੇ। ਫਿਰ ਵੀ ਜੇਕਰ ਕੋਈ ਡਾਊਟ ਰਹਿ ਗਿਆ ਤਾਂ ਤੁਸੀਂ ਮੈਨੂੰ ਮੇਰੇ ਟੈਲੀਗ੍ਰਾਮ ਚੈਨਲ ਦੇ ਉੱਤੇ ਪੁੱਛ ਸਕਦੇ ਹੋ।
ਤੇ ਇਸ ਤੋਂ ਇਲਾਵਾ ਮੈਂ ਬਾਕੀ ਵੀ ਆਪਣੀ ਸੋਸ਼ਲ ਮੀਡੀਆ ਦੇ ਲਿੰਕ ਉੱਥੇ ਦਿੱਤੇ ਹੋਏ ਨੇ, ਉੱਥੇ ਵੀ ਜਾ ਕੇ ਤੁਸੀਂ ਮੈਨੂੰ ਆਪਣੇ ਸਵਾਲ ਪੁੱਛ ਸਕਦੇ ਹੋ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਥੈਂਕ ਯੂ।